ਬਿਸਮਿਲ੍ਲਾਹਿ ਰਹਿਮਾਨ ਰਹਿਮ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਫਿੱਟ ਫਾਟ ਹੋਵੋਗੇ। ਅੱਛਾ ਜੀ, ਮੇਰਾ ਮੈਸੇਜ ਹੈ ਜੀ, ਵੇਖ ਲਓ ਪ੍ਰਦੇਸ਼ ਵਿੱਚ ਆ ਗਏ ਹਾਂ, ਫਿਰ ਅਸੀਂ ਵਾਪਸ ਅਤੇ ਸਾਡਾ ਹਾਲ ਵੇਖ ਲਵੋ। ਇਹ ਹਾਲ ਹੈ, ਸੜਕ 'ਤੇ ਬੈਠੇ ਹਾਂਗੇ ਯਾਰ, ਇੰਤਜ਼ਾਰ ਕਰਦੇ ਕੋ ਆਏ ਸਾਨੂੰ ਲੈ ਤਾਂ ਸਾਡੀ ਦਿਹਾੜੀ ਲੱਗੀ, ਲੇਕਿਨ ਸਾਡੇ ਪਿੱਛੇ ਰਹਿਣ ਵਾਲੇ ਨੂੰ ਯਾਰ ਦੋਸਤ ਭੈਣ ਭਰਾਵਾਂ ਨੂੰ ਬਸ ਇਹੀ ਹੁੰਦਾ, ਗਏ ਨੇ ਜੀ ਮਾਲ ਕਮਾਨ ਕਰੇ, ਝਾੜੂ ਮਾਰਨ ਗਏ ਨੇ ਜੀ। ਚਲੋ ਜੀ, ਫੋਨ ਕਰਦੇ ਨੇ, ਅੱਛਾ ਹਾਲ ਚਾਲ ਠੀਕ ਹੋ, ਬਸ ਯਾਰ ਇੰਨਾ ਹੀ ਪੁੱਛ ਲਿਆ ਕਰੋ ਕਿ ਕਿਸ ਤਰ੍ਹਾਂ ਗੁਜ਼ਰਦੀ ਪਈ ਹੈ। ਯਕੀਨ ਮੈਨੂੰ ਖੁਦਾ ਦੀ ਕਸਮੇ, ਸੁਬਹਾ ਦਾ ਨਾਸ਼ਤਾ ਕੀਤਾ, ਹੁਣ ਰਾਤੀ 9 ਵਜਣ ਨੇ ਹਲੀ ਰੋਟੀ ਖਾਣੀ ਹੈ ਨਾ। ਇਹਦੇ ਨਾਲ ਅੱਗੇ ਬੰਦਾ ਕੀ ਦੱਸੇ ਨਾ, ਕੁਝ ਹੈ ਇਹਦੇ ਨਾਲ ਅੱਗੇ ਨਾ। ਇਹ ਹਾਲਤ ਸਾਡੀ ਇੱਥੇ, ਹਮ ਲੋਕ ਇਹ ਹਾਲਤ ਹੋਤੀ ਹੈ, ਔਰ ਉਧਰ ਜਾਏ ਤੋ ਬਾ। ਅੱਛਾ, ਮੇਰਾ ਵੀਡੀਓ ਬਣਾਉਣਾ ਮਕਸਦ ਇਹ ਕਿ ਖੁਦਾ ਦਾ ਵਾਸਤਾ ਜੀ, ਪਰਦੇਸੀਆਂ 'ਤੇ ਰਹਿਮ ਕਰੋ, ਤੁਹਾਡੇ ਖਰਚੇ ਆਪਣੇ ਕੰਟਰੋਲ ਕਰੋ ਅਤੇ ਚਵਲਾਂ ਘੱਟ ਮਾਰਿਆ ਕਰੋ। ਅਤੇ ਪਰਦੇਸੀਆਂ ਅੱਗੇ ਵੀ ਇੱਕ ਅਪੀਲ ਹੈ ਕਿ ਯਾਰ ਪਾਕਿਸਤਾਨ ਜਾਂਦੇ ਤਾਂ ਯਾਰ ਦੋਸਤ ਥੋੜ੍ਹੇ ਥੋੜ੍ਹੇ ਬਣਾਇਆ ਕਰੋ, ਜ਼ਿਆਦਾ ਯਾਰ ਦੋਸਤ ਬਣਾਉਂਦੇ ਹਾਂ ਫਿਰ ਅਸੀਂ ਉਹਨਾਂ ਦੇ ਖਰਚਾ ਕਰਨੇ ਆ, ਫਿਰ ਉਹ ਲੋਕ ਚਵਲਾਂ ਮਾਰਦੇ ਨੇ, ਫਿਰ ਜਾਂ ਤਾਂ ਉਹ 2 ਲੱਖ ਮੰਗ ਲੈਣਗੇ ਜਾਂ 3 ਮੰਗ ਲੈਣਗੇ, ਕੁਝ ਨਾ ਮੰਗਣ ਕਿਤੇ ਵੀਜ਼ਾ 'ਤੇ ਵੱਟ 'ਤੇ ਪਿਆ ਨਾ ਕਿ ਵੀਜ਼ਾ ਦੇ ਦਿਓ ਯਾਰ। ਨਾ ਵੀਜ਼ੇ ਦੇਣ ਹੁੰਦੇ ਨੇ ਪੈਸੇ ਤੋਂ ਬਗੈਰ, ਨਾ ਪੈਸੇ ਹੀ ਦੇਣ ਹੁੰਦੇ ਨੇ, ਬੜੀ ਮੁਸ਼ਕਲ ਕਮਾਉਂਦੇ ਆ। ਇਹ ਹੁਣ ਮੈਂ ਇਹਨਾਂ ਦੀ ਵੀਡੀਓ ਬਣਾ ਰਿਹਾ ਤਾਂ ਵਿਚਾਰੇ ਹੱਸ ਰਹੇ ਨੇ, ਅੱਛਾ ਲੱਗਦਾ ਇਹਨਾਂ ਦੀਆਂ ਸ਼ਕਲਾਂ ਤੋਂ ਕਿ ਇਹ ਖੁਸ਼ ਨੇ, ਹੈਪੀ ਨੇ। ਕੋਈ ਨਹੀਂ ਯਾਰ, ਸਾਰੇ ਅੰਦਰੋਂ ਬੜੇ ਦੁਖੀ ਹੁੰਦੇ ਨੇ। ਅਸੀਂ ਬੜੇ ਸ਼ੌਕ ਨਾਲ ਘਰ ਕਾਲ ਕਰਦੇ ਹਾਂ, ਹਾਲ ਚਾਲ ਪੁੱਛਣਾ ਹੁੰਦਾ ਕਿ ਯਾਰ ਕੀ ਹਾਲ ਹੈ ਬੱਚਿਆਂ ਦਾ, ਭੈਣ ਭਰਾਵਾਂ ਦਾ ਹੈ। ਪਰ ਯਾਰ ਕਸਮੇ ਬੜਾ ਦਿਲ ਦੁਖਦਾ ਨਾ ਜਦੋਂ ਪਿਛਲਿਆਂ ਦੀ ਹਾਲਤ ਵੇਖੀਏ। ਅਤੇ ਪਲੀਜ਼ ਇਸ ਵੀਡੀਓ ਨੂੰ ਜਿਹੜਾ ਵੀ ਸੁਣੇ ਸ਼ੇਅਰ ਜ਼ਰੂਰ ਕਰੇ। ਅਤੇ ਫਿਰ ਬਸ ਵਕਤ ਨੇ ਇੱਕ ਹੀ ਬਾਤ ਸਿਖਾਈ ਹੈ, ਵਕਤ ਨੇ ਇੱਕ ਹੀ ਬਾਤ ਸਿਖਾਈ ਹੈ ਕਿ ਹਰ ਤਲਕ ਰਿਸ਼ਤਾ ਨਾਤਾ ਤਬ ਤੱਕ ਜ਼ਿੰਦਾ ਹੈ ਜਬ ਤੱਕ ਆਪ ਦੂਸਰੇ ਕੀ ਮਿਆਰ ਔਰ ਤਵੱਕਤ ਪਰ ਪੂਰਾ ਉਤਰਤੇ ਹੈ। ਬਸ ਜਿੰਨਾ ਚਿਰ ਪੈਸੇ ਦਿਓ ਬਸ ਠੀਕ ਹੈ, ਗੁੱਡ ਡੇ। ਅੱਛਾ, ਖੁਦਾ ਦਾ ਵਾਸਤੇ ਕਿਸੀ ਕੇ ਸਾਥ ਗਲਤ ਮਤ ਕੀਜੀਏ। ਆਹੇ ਰੋਜ਼ੇ ਮਹਿਸ਼ਰ ਤੱਕ ਪੀਛਾ ਕਰਤੀ ਹੈ, ਮਤਲਬ ਕਿ ਪਰਦੇਸੀਆਂ ਨਾਲ ਯਾਰ ਬੁਰਾ ਨਾ ਕਰੋ ਨਾ, ਸਾਡੀਆਂ ਬੜੀਆਂ ਬੁਰੀਆਂ ਆਹਾਂ ਨੇ, ਜਿਹਨੂੰ ਲੱਗ ਜਾਂਦੀਆਂ ਨਾ ਫਿਰ ਉਹ ਅੱਲਾ ਹੀ ਹਾਫਜ਼ੇ। ਅੱਛਾ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਮੈਂ, ਤਬ ਤੱਕ ਰੱਖਣਾ ਆਪਣੇ ਸਭ ਨੇ ਜਿਸਨੇ ਜੋ ਵੀ ਵੀਡੀਓ ਦੇਖੇ, ਆਪਣਾ ਔਰ ਆਪਣੇ ਪਿਆਰੋਂ ਕਾ ਬਹੁਤ ਸਾਰਾ ਖਿਆਲ। ਪਰਦੇਸੀਓਂ ਕੋ ਦੇਖ ਕੇ ਨਾ ਆਪ ਯਕੀਨ ਕਰੇ ਬੜਾ ਦਿਲ ਰੋਤਾ ਹੈ, ਇੱਧਰ ਬੇਚਾਰੇ ਗੰਦੇ ਕੱਪੜੇ ਪਹਿਨਤੇ ਹੈ ਔਰ ਉੱਧਰ ਪਿੱਛੇ ਵਾਲੇ ਉਹ ਮਜ਼ੇ ਮੇਂ ਹੋਤੇ ਹੈ। ਅੱਲਾ ਹਾਫਿਜ਼।